ਸਤਿ ਸ਼੍ਰੀ ਅਕਾਲ ਸਰਵਣਗੇ ਚਾ, ਸਵਾਗਤ ਤੁਹਾਡੇ ਗੱਲਾਂਬਾਤ ਦੇ ਰੋਮਾਂਚਕ ਕੁੱਲੜ ਪੀਜ਼ਾ ਸੀਰੀਜ਼ ਦੇ ਵਿੱਚ। ਕੁੱਲੜ ਭਾਈ ਦਾ ਕੱਲ੍ਹ ਵਲੋਗ ਆਇਆ, ਕਹਿੰਦੇ ਬਾਏ ਬਾਏ ਕਨੇਡਾ, ਆਪਾਂ ਉੱਥੇ ਰੋਮਾਂਚ ਕਰਨ ਲੱਗੇ ਹਾਂ, ਅੱਜ ਆ ਗਿਆ ਦਵਾਈ ਪਹੁੰਚ ਗਿਆ। ਤੁਸੀਂ ਨਾ ਮਾਰਿਆ ਕਰੋ ਗੱਪ, ਹਮਨੇ ਤਾਂ ਕਦੇ ਝੂਠ ਬੋਲਿਆ ਹੀ ਨਹੀਂ ਹੈ ਜੀ। ਕਨੇਡਾ ਤਾਂ ਝੰਡੇ ਤਾਂ ਐਂ ਲਾਉਂਦੇ ਜਿਵੇਂ ਇਹਨਾਂ ਨੂੰ ਸਰਕਾਰ ਨੇ ਸੱਦਿਆ ਹੁੰਦਾ, ਆ ਜਾਓ ਜੀ ਇੱਥੇ, ਕੈਂਪੇਨ ਕਰਨ ਵਾਲੇ ਘੱਟ ਆ, ਤੁਸੀਂ ਕੈਂਪੇਨ ਜ਼ਿਆਦਾ ਕਰਦੇ ਹੋ, ਤੁਹਾਡੀ ਵੀਡੀਓ ਜ਼ਿਆਦਾ ਵਾਇਰਲ ਹੋ ਜਾਂਦੀ ਹੈ, ਤੁਸੀਂ ਛੇਤੀ ਪਾ ਦਿੰਦੇ ਹੋ, ਤਾਂ ਕਰਕੇ ਚੱਲ ਜਾਂਦੇ ਹੋ। ਸੋ ਵੋਟਾਂ ਮੰਗੋ ਜਾ ਕੇ ਕਨੇਡਾ ਦੇ ਲੋਕਾਂ ਤੋਂ। ਬਾਏ ਬਾਏ ਇੰਡੀਆ, ਫਿਰ ਕਨੇਡਾ ਝੰਡਾ, ਫਿਰ ਮਿਲਾਂਗੇ ਦੁਬਾਰਾ। ਆਹ ਹੁਣੇ ਆ ਜਾਓ 10 ਦਿਨਾਂ ਨੂੰ ਠੇਡੇ ਖਾਂਦੇ ਇੱਥੇ। ਚੱਲ ਲੈ ਜਾ ਚ ਫੋਟੋ ਤਾਂ, ਚਲੋ ਕਨੇਡਾ ਦਾ ਝੰਡਾ ਹੀ ਲੈ ਕੇ ਬਹਿ ਗਿਆ ਸਾਰਿਆਂ ਨੇ ਵੈਸੇ ਤਾਂ। ਆਓ ਸ਼ੁਰੂ ਕਰੀਏ। ਅੱਛਾ ਇੰਡੀਆ ਲਿਵਿੰਗ ਇੰਡੀਆ ਛੱਡ ਰਹੀਆਂ ਇੰਡੀਆ ਵਾ ਬੇਸ। Hey guys, sat sri akal, namaste and welcome back to our another vlog. Hope you all are doing good. So, chalo bulawa aaya hai, Canada ne bulaya hai. Chalo bulawa aaya hai, mata ne bulaya hai, Canada ne bulaya hai. Koi nahi bulanda Canada tanu. Kine bulana Canada ch? Mata ne bulaya hai. Gaye Dubai ya gallan Canada di. Eh hi hai, ek eh ho gaye, ek Indra Kirt ho gaye, sab to vadde khachchan jehdiyan Hindi ch vlog banandiyan. Tade to Punjabi nahi boli jandi. ਜਾਣਾ ਦਵਾਈ ਤਾਂ ਗੱਲਾਂ ਕਰੇ ਇੱਕ। ਮੈਂ ਸੱਚ ਅੰਚਲ ਵਾਲਾ ਪਿੱਛੇ ਪ੍ਰੋਗਰਾਮ ਪਾਇਆ, ਮੈਨੂੰ ਕਿਸੇ ਭੈਣ ਦਾ ਮੈਸੇਜ ਆਇਆ, ਵੀਰੇ ਤੁਸੀਂ ਹਰ ਵਾਰੀ ਆਖ ਦਿੰਦੇ ਮੂੰਹ ਤਾਂ ਦੁਬਈ ਵਾਲੇ ਆ, ਚੱਲੇ ਕਨੇਡਾ, ਕੀ ਗੱਲ ਦੁਬਈ ਐਡਾ ਮਾੜਾ? ਉਹ ਮਾੜਾ ਨਹੀਂ ਗਾ, ਦੁਬਈ ਘੁੰਮਣ ਹਰੇਕ ਕੋਈ ਜਾ ਸਕਦਾ, ਕਨੇਡਾ ਘੁੰਮਣ ਕੋਈ ਕੋਈ ਜਾ ਸਕਦਾ। ਦੁਬਈ ਤਾਂ ਮੈਂ ਕਹਿੰਦਾ ਦੁਬਈ ਵਰਗੀ ਕੰਟਰੀ ਤਾਂ ਮੈਂ ਕਹਿੰਦਾ ਕਿਤੇ ਵੀ ਨਹੀਂ ਹੋਣੀ, ਸਭ ਤੋਂ ਤਕੜੀ ਕੰਟਰੀ ਦੁਬਈ ਹੈ, ਸੇਫੈਸਟ ਵੀ ਆ, ਸਿਕਿਓਰ ਵੀ ਆ ਅਤੇ ਪੈਸੇ ਦੇ ਮਾਮਲੇ 'ਚ ਵੀ ਆ। ਮੈਂ ਮਾੜਾ ਨਹੀਂ ਆਖਿਆ ਦੁਬਈ ਨੇ, ਦੁਬਈ ਵਰਗੀ ਰੀਸ ਤਾਂ ਕਿਸੇ ਤੋਂ ਹੋਣੀ ਨਹੀਂ, ਲੈ ਖੁਸ਼ ਹੋ ਜਾਓ ਹੁਣ। ਸੱਚੀ ਇਹ ਗੱਲ, ਇਹ ਇੱਕ ਬੰਦੇ ਦੀ ਵੀਡੀਓ ਵੇਖੀ ਸੀ, ਉਹਨੇ ਪਾਇਆ ਸੀ ਕਾਰ ਦੇ ਉੱਤੇ ਚਾਬੀ ਰੱਖਤੀ, ਕਹਿੰਦਾ ਸ਼ਾਮ ਤਾਂ ਇਹ ਵੇਖਣਾ ਕੋਈ ਚੱਕਦਾ ਕਿ ਨਹੀਂ ਚੱਕਦਾ, ਕਿਸੇ ਨੇ ਨਹੀਂ ਚੱਕੀ ਚਾਬੀ, ਇੰਨੀ ਸੇਫ ਕੰਟਰੀ ਹੈ ਦੁਬਈ। ਉਹ ਯਾਰ ਡਰੋਨਾਂ ਨਾਲ ਮੀਂਹ ਪਾ ਦਿੰਦੇ, ਉਹਦੀ ਰੀਤ ਕਿੱਥੋਂ ਕਰ ਲਾਂਗੇ? ਮੈਂ ਤਾਂ ਉੱਦਾਂ ਗੱਲ ਕੀਤੀ, ਲੋਕ ਓਕੇ ਕਈ ਕਹਿੰਦੇ ਬਾਈ ਯਾਰ ਤੋਂ ਸਿੰਗਾਪੁਰ ਦਾ ਨਾਲ, ਸਿੰਗਾਪੁਰ ਵਾਲੇ ਮਾੜੇ, ਮੇਰੇ ਕਲੇਸ਼ ਜ਼ਿਆਦਾ ਪੈਣ ਲੱਗ ਗਏ, ਪਤਾ ਨਹੀਂ ਕੀ ਚੱਕਰ ਆ। ਹਾਂ ਕਹਾਂ ਜਾ ਰਹੀ ਹੈ ਤੂੰ? ਸਤਿ ਸ਼੍ਰੀ ਅਕਾਲ ਜੀ, ਇੰਡੀਆ ਓਕੇ, ਮੂੰਹ ਨਹੀਂ ਵਿਖਦਾ ਕੈਨੇਡਾ ਵਾਲਾ, ਕੈਨੇਡਾ ਬੋਲਦਾ ਕਿਵੇਂ ਆ ਤੂੰ? ਕੈਨੇਡਾ ਚੱਲਾ ਦੁਬਈ ਆ ਘੁੰਮਣ, ਕੈਨੇਡਾ ਇੰਡੀਆ ਚੱਲ। ਅੱਛਾ ਤੈਨੂੰ ਕਿਸੇ ਨੇ ਫੀਲਿੰਗ ਪੁੱਛੀਆਂ ਵੀ ਨਹੀਂ? ਤੈਨੂੰ ਪਹਿਲਾਂ ਵੀ ਨਹੀਂ ਪੁੱਛੀਆਂ ਸੀ, ਉਦੋਂ ਵੀ ਤੂੰ ਆਪੇ ਸ਼ੇਅਰ ਕਰਤੀਆਂ ਸੀ, ਕਿਸੇ ਨੇ ਨਹੀਂ ਪੁੱਛੀਆਂ ਫੀਲਿੰਗਸ, ਨਾ ਸ਼ੇਅਰ ਕਰਿਆ ਕਰ ਫੀਲਿੰਗ ਛੱਡ ਕੇ ਜਾਣਾ, ਮਤਲਬ ਫੈਮਿਲੀ ਤੋਂ ਬਿਨਾਂ ਸਾਰੀਆਂ ਚੀਜ਼ਾਂ, ਪਤਾ ਨਹੀਂ ਸਰਵਾਈਵ ਹੋ ਪਾਊਗਾ, ਨਵੀਂ ਜਰਨੀ ਹੈ, ਕਰ ਪਾਵਾਂਗੇ ਨਹੀਂ ਕਰ ਪਾਵਾਂਗੇ? ਉਹ ਭਰਾਵਾ ਬਖਸ਼ ਦੇ, ਮੈਨੂੰ ਸਮਝ ਨਹੀਂ ਆਉਂਦੀ, ਐਡੇ ਗੱਪੀ, ਇਹ ਗੋਪੀ ਨਹੀਂ ਗਾ ਗੱਪੀ, ਇਹ ਇੰਨਾ ਗੱਪ ਕਿੱਥੋਂ ਮਾਰ ਲੈਂਦੇ ਆ? ਸਰਵਾਈਵ ਹੋ ਪਾਊਗਾ, ਸਰਵਾਈਵ ਨੇ ਬੜਾ, ਤੁਸੀਂ ਮੈਨ ਵਰਸਿਸ ਵਾਈਲਡ ਖੇਡਣ ਚੱਲੇ ਹੋ ਨਾ ਜੰਗਲਾਂ 'ਚ, ਤੁਹਾਡੇ ਕੋਲ ਰਿਹਾ ਨਹੀਂ ਜਾਣਾ। ਸਰਵਾਈਵ ਹੋ ਪਾਊਗਾ, ਨਵੀਂ ਜਰਨੀ ਆ, ਅਤੇ ਇੱਥੇ ਕੁੱਲੜ ਬਣਾਈ ਜਾ ਬੰਦੇ ਨਹੀਂ, ਹੁਣ ਕੀ ਹੋ ਗਿਆ ਕਿ ਗਰਮੀ ਆ ਗਈ ਕੁਲਫੀਆਂ ਦਾ ਕੰਮ ਕਰਨ ਨਾਲ? ਚੀਜ਼ ਪਤਾ ਕੀ ਆ ਯਾਰ, ਮੰਮੀ ਬਿਨਾਂ ਦਿਲ ਨਹੀਂ ਲੱਗਦਾ, ਰਾਈਟ, ਔਰ ਮੰਮਾ ਦਾ ਵਾਰਿਸ ਬਿਨਾਂ ਬਿਨਾਂ ਕਿਸੇ ਬਿਨਾਂ ਦਿਲ ਨਹੀਂ ਲੱਗਣਾ। ਮਾਵਾਂ ਸੱਚੀ ਬੜਾ ਤਗੜਾ ਜਿਗਰਾ ਲੈ ਕੇ ਹੁਣ ਪੈਦਾ ਹੁੰਦੀ ਹੈ ਕਿ ਇੰਨਾ, ਮਤਲਬ ਆਪਣੇ ਬੱਚਿਆਂ ਨੂੰ ਦੂਰ ਰੱਖ ਕੇ ਵੀ ਹਮੇਸ਼ਾ ਉਹਨਾਂ ਦੀ ਯਾਦ ਵਿੱਚ ਤੜਫਦੀਆਂ ਚੀਜ਼ਾਂ ਯਾਰ ਮੈਂ ਨਹੀਂ ਸ਼ੇਅਰ ਕਰ ਪਾਊਂਗਾ, ਮਤਲਬ ਤੜਫਦੀਆਂ। ਅਤੇ ਇਹ ਤੁਸੀਂ ਤਿੰਨੇ ਜਣੇ ਤੁਰ ਗਏ ਹੋ ਵਾਰਿਸ ਲੈ ਕੇ, ਨਹੀਂ ਗਏ ਨਾਲ ਜਵਾਕ ਆਫਦਾ, ਕੀ ਗੱਲ, ਇਹਦਾ ਜੀ ਲੱਗ ਜੂਗਾ? ਉਹ ਇਹਨੂੰ ਕੋਈ ਚੱਕਰ ਨਹੀਂ, ਇਹਨੇ ਤਾਂ ਵਲੋਗ ਤੇਰੀ ਲਈ ਪਾਣੀ ਆ, ਹਜੇ ਬੇਬੀ ਨਾਲ ਇਤਨਾ ਪਿਆਰ ਨਹੀਂ ਹੈ। ਚਲੋ ਮਨ ਸੱਚੀ ਬੜਾ ਆ, ਚੱਲ ਹੈ ਹੀ ਨਹੀਂ, ਵਰਡ ਹੈ ਨਹੀਂ, ਵਰਡਸ ਹੈ ਨਹੀਂ, ਤੁਸੀਂ ਮਜ਼ਾਕ ਹੀ ਡਾਇਆ ਕਰੋ। ਨਹੀਂ ਮੈਂ ਮਜ਼ਾਕ ਨਹੀਂ, ਮੈਂ ਹਾਸੇ ਆ, ਤੁਸੀਂ ਸੀਰੀਅਸ ਗੱਲਾਂ ਕਰਨ ਵਾਲਾ ਬੰਦਾ।
ਸਹੀ ਵਰਡ ਨਹੀਂ ਹੁੰਦੇ ਇਹਨਾਂ ਚੀਜ਼ਾਂ ਨੂੰ ਬਿਆਨ ਕਰਨ ਲਈ ਦਿੱਲੀ ਤੋਂ ਆਪਾਂ ਜਾਣਾ ਕੈਨੇਡਾ, ਕੀ ਕਰੇਗਾ ਉੱਥੇ ਜਾ ਕੇ, ਕੁੱਲੜ ਪੀਜੇ ਬਣਾਏਗਾ। ਚੱਲ ਸਰੀ ਚੱਲ ਜੀ, ਤੂੰ ਵੀ ਸਾਰੇ ਸਰੀ ਸਰੀ ਬੜੀ ਜਨਤਾ ਜਾਈ ਜਾਂਦੀ, ਕੀ ਚੱਕਰ ਹੈ? ਜਿਹੜਾ ਯੂਟਿਊਬਰ ਜਾਂਦਾ ਚਲੋ ਸਰੀ, ਰੀਲ ਆਉਣੀ ਹੈ ਚਲੋ ਸਰੀ, ਚਲੋ ਫਾਸਲੇ ਬੜੇ ਦੂਰ ਦੂਰ ਦੇ ਨੇ ਹਨਾ। ਚਲ ਮੰਮਾ ਦਾ ਮਨ ਪਹਿਲੇ ਹੀ ਖਰਾਬ ਹੈ ਕਿ ਮੰਮਾ ਦਾ ਦਿਲ ਬਾਰਿਸ਼ ਬਿਨਾਂ ਤੇ ਬਿਲਕੁਲ ਹੀ ਨਹੀਂ ਲੱਗਣਾ, ਇਸ ਕਰਕੇ ਉਹ ਵੈਸੇ ਵਲੌਗ ਵਗੈਰਾ ਦੇ ਵਿੱਚ ਆਉਂਦੇ ਨਹੀਂ ਹੈਗੇ। ਚਲੋ ਬੈਗ ਨੂੰ ਪਹਿਲੇ ਰੱਖ ਲਈਏ, ਆਲਰੇਡੀ ਅਸੀਂ ਕਾਫੀ ਲੇਟ ਹੋ ਚੁੱਕੇ ਹਾਂ। ਚਲ ਰੱਖ, ਹੁਣ ਸਾਰਾ ਗੱਡੀ ਚੱਕਿਆ ਜਾ ਰਿਹਾ। ਇਹਦੇ ਵਲੌਗ ਬਣਾਏਗਾ ਹੁਣ ਵੀਰੇ, ਸਮਾਨ ਆ ਜਾਊ ਸਾਰਾ, ਆ ਜਾਊਗਾ ਬੜਾ ਗਾਣ, 25-25 ਟੈਥੀ ਆ, ਦੁਨੀਆ ਸਾਰੀ ਨੋਵਾ ਤੇ ਜਾਂਦੀ ਹੈ। ਲਿੱਕੀ ਲੱਗ ਜਾਣੀ ਆ, ਅੱਗੇ ਇੱਕ ਬੰਦੇ ਦੇ ਬੈਠਣ ਦੀ ਜਗ੍ਹਾ ਹੈਗੀ ਪਿੱਛੇ। ਹਾਂਜੀ, ਆ ਜਵਾਕ ਚੱਲਿਆ ਗਿਆ ਨਾਲ ਕਿ ਨਹੀਂ ਗਿਆ? ਮੈਂ ਤਾਂ ਸੁਣਿਆ ਨਹੀਂ ਗਿਆ। ਮੰਮਾ ਆਉਂਦੇ ਪਏ ਨੇ। ਰੱਖੋ ਸਮਾਨ, ਸਮਾਨ ਰੱਖੋ, ਫਿਰ ਟੈਚੀ ਫੜੋ, ਗਰੀਬ ਰੱਖ ਦਿਓ ਬਲੀ। ਟੱਲੀ ਕਿੱਧਰ ਵੱਜੀ ਸੀ? ਚਲ ਮਾਤਾ ਜੀ ਆ ਗਏ, ਭੁੱਖ ਲੱਗੀ, ਇਹਨੂੰ ਵੇਖ ਕੇ ਪਾਲਿਆ ਕਰੋ, ਕੱਟ ਕੁੱਟ ਲਿਆ ਕਰੋ ਵਲੌਗ ਨੂੰ। ਨਹੀਂ ਹਮ ਨਹੀਂ, ਆਪ ਖਾ ਲਿਓ, ਮੈਂ ਜੂਸ ਪੀ ਰਹੀ ਹੂੰ। ਤੇ ਫੇਰ ਮੰਮਾ ਕੇ ਖਾ, ਦੋ ਵਾਰ ਚੱਕਰ ਖਾ ਕੇ ਗਿਰ ਚੁੱਕੀ ਹੂੰ, ਮੈਂ ਇਹ ਸਭ ਖਾ ਰਹੀ। ਓਕੇ ਖਾ, ਮੇਰੇ ਪਾਸ ਹੋਰ ਕਿਸੇ ਕੇ ਪਾਸ ਨਹੀਂ ਹੈ। ਮੰਮੀ ਕਹ ਰਹੀ ਮੈਂ ਕੁਝ ਨਹੀਂ ਖਾ ਰਹੀ, ਮੰਮੀ ਖਾ ਕੇ ਚੁੱਕੇ। ਖਾ ਕੇ ਚੁੱਕੇ, ਇਹ ਕੌਣ ਸੀ ਭਾਸ਼ਾ ਹੈ? ਖਾ ਕੇ ਚੁੱਕਾ ਹੈ, ਪੰਜਾਬੀ ਬੋਲ ਲਿਆ ਕਰੋ, ਤੂੰ ਤਾਂ ਬੋਲ ਲਿਆ ਕਰ, ਇਹ ਤਾਂ ਚੱਲ ਪਤਾ ਨਹੀਂ ਕਿੱਥੋਂ ਆਈ ਹੈ। ਜੀ ਡਰਾਈਵਰ ਸਾਹਿਬ ਕਿੱਦਾਂ? ਵਧੀਆ, ਤੁਸੀਂ ਦੱਸੋ। ਵਧੀਆ ਵਧੀਆ, ਕਿੱਦਾਂ ਫਿਰ ਸਫ਼ਰ ਕਿੱਦਾਂ ਜਾ ਰਿਹਾ? ਸਫ਼ਰ ਅੱਛਾ ਜਾ ਰਿਹਾ, ਘਰੋਂ ਨਿਕਲੇ ਹੋ, ਗਲੀ ਵਾਲਾ ਮੋੜ ਮੋੜੇ ਹੋ, ਮੱਲਾ ਟੱਪੇ ਨਹੀਂ, ਸਫ਼ਰ ਕਿੱਦਾਂ ਜਾ ਰਿਹਾ? ਬਹੁਤ ਵਧੀਆ, ਕੇਰ ਚੜ੍ਹੀ ਜੀ, ਦੋ ਵਾਰੀ ਲਿਮਕਾ ਪੀ ਲਿਆ ਹੈ, ਇੱਕ ਤਾਂ ਲਿਮਕਾ ਤੁਹਾਡਾ ਜਿਹੜਾ, ਬਸ ਸਾਹਮਣੇ ਟਰੱਕ ਚਲਾ ਰਹੇ ਹੋ, ਇੱਦਾਂ ਹੀ ਲੱਗ ਰਿਹਾ ਟਰੱਕ 'ਚ ਹੀ ਬੈਠੇ ਆ। ਕੁੱਲੜ ਖਾ ਲਿਆ, ਚੱਕਰ ਆਉਣ ਲੱਗ ਜਾਂਦੇ ਆ, ਕੀ ਕੈਨੇਡਾ ਜਾ ਕੇ ਕੀ ਕਰੂਗਾ ਫਿਰ ਇਹ? ਚੱਕਰ ਇਹਨੂੰ ਓਦਾਂ ਵੀ ਬਹੁਤ ਆ ਲਿਆ, ਥੋੜੀ ਨਾ ਪ੍ਰੋਬਲਮ ਚੱਲ ਰਹੀ ਆ ਹੁਣ ਥੋੜੇ ਕੁ ਟਾਈਮ ਤੋਂ, ਚੱਕਰ ਆਉਣ ਲੱਗ ਜਾਂਦੇ ਆ। ਓ ਮਾਈ ਗੋਡ, ਬਹੁਤ ਚੱਕਰ ਆਉਂਦੇ ਆ, ਜਦੋਂ ਕਲੇਸ਼ ਪੈ ਜਾਵੇ ਚੱਕਰ ਆ ਜਾਂਦੇ ਆ, ਜਦੋਂ ਨੋਵਾ ਦੀ ਪਹਿਲੀ ਸੀਟ 'ਤੇ ਪੈ ਚੱਕਰ ਆ ਜਾਂਦੇ ਆ, ਅਗਲੀ ਸੀਟ 'ਤੇ ਕੋਈ ਚੱਕਰ ਨਹੀਂ। ਅੱਛਾ ਪਹਾੜੀ ਇਲਾਕੇ, ਭਾਜੀ ਪਹਾੜੀ ਇਲਾਕੇ 'ਚ ਸੜਕਾਂ ਹੈ ਨੀ ਗੀਆਂ ਕੇ? ਰਿਵਰ ਰਾਫਟਿੰਗ ਕਰਦੇ ਹੋ ਇਹਦੇ ਨਾਲ ਤੁਸੀਂ? ਪਤਾ ਨੀ ਚਕਾਈ ਇਹ ਹੁੰਦਾ ਇੱਦਾਂ, ਮੈਨੂੰ ਤਾਂ ਲੱਗਦਾ ਪਹਾੜਾਂ 'ਤੇ ਯਾਰ ਛੋਟੀ ਨੀਵੇਂ ਕਰਾਂ ਵੀ ਜਾਂਦੀਆਂ ਹੀ ਆ। ਚਲੋ ਹੋ ਸਕਦਾ ਭਾਜੀ ਇਹਨਾਂ ਨੇ ਜਿਵੇਂ ਕਿਹਾ ਤਾਂ ਮੰਨ ਲਓ। ਖਾ ਤੂੰ ਚੁੱਪ ਕਰਕੇ ਆਇਆ, ਅੱਛਾ ਤੁਹਾਰੇ ਵਰਗੀ ਤੋਂ ਸਭੀ ਜਗ੍ਹਾ ਨਾਲ ਜਾਤੀ ਹੈ, ਜਾਂ ਕੋਈ ਛੋੜਨੇ ਜਾਏਗੀ, ਜਾਂ ਵੀ ਨਾਲੀ ਤੁਰ ਜਾਏਗੀ, ਛੋੜਨੇ ਜਾਣਾ। ਰਾਮਦਾਸ ਜੀ ਵਾਹਿਗੁਰੂ,
ਮਿਸ ਤੇ ਨਹੀਂ ਕਰੇਂਗੀ ਤੂੰ ਨਾ ਕਰੀ ਬਸ ਇਹ ਸਾਰੇ ਚੱਲੇ ਆ ਉਹ ਵੀ ਵੇਖਦਾ ਵਿਚਾਰਾ ਵਲੌਗ ਕਰਨੀ ਕੀ ਆ ਚਲੋ ਗੁਰੀ ਵੀਰੇ ਤੁਸੀਂ ਮਿਸ ਨਹੀਂ ਚਾਰ ਕੁ ਗਾਣੇ ਗਾਵੇ ਦੁਨੀਆ ਰੋਵੇ ਪਾਪ ਲੱਗਦਾ ਹਿੰਦੀ ਗਾਣੇ ਗਾਉਂਦੇ ਆ ਰੋਣ ਵਾਲੇ ਤੇਰੀ ਸ਼ਕਲ ਵੇਖ ਕੇ ਬੰਦਾ ਉਹੀ ਤੈਨੂੰ ਜਹਾਜ਼ ਚ ਭਾ ਦੇ ਇਕੱਲੇ ਨੂੰ ਤੂੰ ਉਦਾਂ ਹੀ ਬਹੁਤ ਫੇਮਸ ਆ ਵੀ ਆਈ ਪੀ ਲੋੜ ਹੀ ਨਹੀਂ ਦਿੰਦਾ ਆਹੋ ਕੀ ਦਾਲ ਬਾਟੀ ਫੜਾਉਣਗੇ ਤੈਨੂੰ ਇੱਥੇ ਹਾਂ ਜਹਾਜ਼ ਦੇ ਨਾਲ ਠਲਦੇ ਜਾ ਕੇ ਜਹਾਜ਼ ਦੇ ਬਾਹਰ ਹੀ ਜਾ ਕੇ ਰੋਕ ਜਹਾਜ਼ ਦੇ ਬਾਹਰ ਚਲੋ ਕਿੱਥੇ ਚੱਲਾ ਕਾਰ ਦਾ ਹੀ ਵਲੌਗ ਬਣਾਈ ਜਾਂਦਾ ਮੈਨੂੰ ਆਹ ਕੌਣ ਬੈਠਾ ਅੱਗੇ ਅੰਕਲ ਇਹ ਵੀ ਕੋਈ ਜਾਣ ਪਛਾਣ ਪਤਾ ਨਹੀਂ ਕੌਣ ਹੈ ਤੇ ਹੋਰ ਇੱਥੋਂ ਜਾ ਤੈਨੂੰ ਲਾ ਕੇ ਲੈ ਕੇ ਜਾਣਗੇ ਉਤਰੇਗਾ ਹੀ ਓਬਵੀਅਸਲੀ ਕੀ ਬੋਲੀ ਜਾਂਦਾ ਯਾਰ ਗੋਪੀ ਯਾਰ ਅੱਛਾ ਇਹ ਕੀ ਚੱਕਰ ਆ ਉਹਨੇ ਕਹਿ ਦਿੱਤਾ ਪਹੁੰਚ ਗਏ ਏਅਰਪੋਰਟ 'ਤੇ ਉਹ ਪੰਜਾਬੀ 'ਚ ਅਪਡੇਟ ਦਿੰਦਾ ਇਹ ਹਿੰਦੀ 'ਚ ਅਪਡੇਟ ਦਿੰਦੀ ਹੈ ਵੀ ਤੁਹਾਡੇ ਫਿਰ ਵੀ ਨਹੀਂ ਆਉਂਦੇ ਆਹੋ ਰੱਬਾ ਮੇਰੇ ਆ ਮੰਮੀ ਜੀ ਤਾਂ ਚੁੱਪ ਹੀ ਆ ਬਸ ਚੱਲ ਮੰਮਾ ਬਾਏ ਬਾਏ ਰੂਪ ਮੰਮਾ ਨੂੰ ਮਿਲਣਾ ਨੀ ਤੂੰ ਮਿਲ ਲਾ ਅੱਛਾ ਵਲੌਗ ਤੁਸੀਂ ਸ਼ੂਟ ਕਰ ਵੀ ਲਿਆ ਮੈਨੂੰ ਹੀ ਨਹੀਂ ਪਤਾ ਸੀਗਾ ਚੱਲ ਟਰਾਲੀ ਤੇ ਕੀ ਰੌਲਾ ਪੈ ਗਿਆ ਟਰਾਲੀ ਚੇਂਜ ਕਰਨੀ ਪੈਣੀ ਹੈ ਤਿੰਨ ਟੱਚੀ ਤਿੰਨ ਐਡਿਡ ਰੰਗਾਂ ਦੇ ਤੇ ਕੈਨੇਡਾ ਚੱਲੇ ਆਏ ਮੈਂ ਜੱਜ ਨਹੀਂ ਕਰਦਾ ਉਦਾਂ ਗੱਲ ਲੱਗਦਾ ਇੱਕ ਮੁੰਡਾ ਗਿਆ ਸੀ ਵਿਚਾਰਾ ਬੋਰੀ 'ਚ ਹੀ ਲੈ ਗਿਆ ਸੀ ਸਮਾਨ ਆਪਦਾ ਪਾ ਕੇ ਕੈਨੇਡਾ ਕੈਨੇਡਾ ਗਿਆ ਪਤਾ ਕਿੱਥੇ ਗਿਆ ਸੀ ਬੋਰੀ 'ਚ ਹੀ ਪਾਇਆ ਸੀ ਵੇਖਿਆ ਸੀ ਬੋਰੀ ਪਾਈ ਹੋਈ ਸੀ ਲੋਕ ਉਹਨੂੰ ਸ਼ੇਅਰ ਕਰੀ ਜਾਂਦੇ ਸੀਗੇ ਵਾਹ ਜੀ ਵਾਹ ਕਈ ਲੋਕ ਆਖੀ ਨੇ ਇੰਨੇ ਪੈਸੇ ਲਾ ਕੇ ਤੋਰ ਤੱਕ ਟੱਚੀ ਲੈ ਲੈਂਦੇ ਇੱਕ ਬੰਦਾ ਕਹਿੰਦਾ ਭਾਅ ਜੀ ਮੈਂ ਡਰਾਈਵਰ ਹਾਂ ਮੈਂ ਛੱਡਿਆ ਆਉਂਦਾ ਫ੍ਰੀ 'ਚ ਕਾਰ ਦੇ ਪੈਸੇ ਮੈਂ ਟੱਚ ਹੀ ਲੈ ਜਾਂਦਾ ਲੋਕ ਆ ਜਾਂਦੇ ਆ ਕੋਈ ਹੈਲਪ ਕਰਦੇ ਆ ਕੋਈ ਪੁੱਠੇ ਸਿੱਧਾ ਬੋਲਦੇ ਆ ਕੋਈ ਚੱਕਰ ਨਹੀਂ ਚੇਂਜ ਕਰਨੀ ਮੇਰੀ ਮਰਜ਼ੀ ਆਖੋ ਬਾਏ ਬਾਏ ਪਛਾਣ ਗਏ ਭਾਅ ਜੀ ਤੁਹਾਨੂੰ ਕੀ ਬਾਤ ਆ ਚੜਾਈ ਹੈ ਯਾਰ ਤੁਹਾਡੀ ਬਸ ਕੋਈ ਨੂਰ ਤੇ ਅੰਦਰ ਹੀ ਆ ਗਈ ਅੱਛਾ ਨੂਰ ਆਪਣੇ ਨਾਲ ਸਾਰੀ ਕੈਨੇਡਾ ਅੱਛਾ ਜਵਾਕ ਵੀ ਚੱਲੇ ਆਗੇ ਇਮੀਗ੍ਰੇਸ਼ਨ ਦੇ ਕੰਮ ਤੋਂ ਫ੍ਰੀ ਹੋ ਕੇ ਆਪਾਂ ਆ ਗਏ ਹਾਂ ਇੱਥੇ ਰੂਮ 'ਚ ਬੇਬੀ ਕੇਅਰ ਵਾਲੇ ਰੂਮ 'ਚ ਇੱਥੇ ਬੜਾ ਸੋਹਣਾ ਰੂਮ ਹੈ ਅੱਛਾ ਐਂਡ ਇੱਥੇ ਵਾਰਿਸ਼ ਦਾ ਵਾਰਿਸ਼ ਉਹਨੂੰ ਪਹਿਲੇ ਤੇ ਨੈਪੀ ਚੇਂਜ ਹੋਇਆ ਉਸ ਤੋਂ ਬਾਅਦ ਇਹਨੇ ਦੁੱਧ ਵਗੈਰਾ ਪੀਤਾ ਹਨਾ ਐਂਡ ਥੈਂਕ ਯੂ ਬਣਾ ਲੈਣਾ ਸੀ ਵਲੌਗ ਉਹ ਵੀ ਹੋਰ ਸਭ ਠੀਕ ਠਾਕ ਵਧੀਆ ਸਰ ਸਾਫ ਸੋਹੇ ਭਾਜੀ ਨਾਲ ਸਾਡੇ ਬਾਹਰ ਗੇਟ ਤੋਂ ਲੈ ਕੇ ਹੁਣ ਤੱਕ ਨਾਲ ਨਾਲ ਆ ਰਹੇ ਨੇ ਅੱਛਾ ਕਿਉਂ ਸਤਿ ਸ਼੍ਰੀ ਅਕਾਲ ਅੰਕਲ ਜੀ ਆਓ ਤੁਹਾਨੂੰ ਇੰਟਰੋਡਿਊਸ ਕਰਦੇ ਹਾਂ ਨਾ ਅੰਕਲ ਨਾਲ ਇਹ ਅੰਕਲ ਨੇ ਵਿਪਨ ਆ ਅੰਕਲ ਕਾਰ 'ਚ ਤਾਂ ਬੈਠੇ ਸਿਰ ਨਾਲ ਕਿ ਨਹੀਂ ਕਿਦਾਂ ਹੁਣ ਆਵਾਜ਼ ਆਈ ਇੰਟਰੋਡਿਊਸ ਚੰਦਰ ਜੈਨ ਅੱਛਾ ਐਂਡ ਤੁਹਾਨੂੰ ਇਹਨਾਂ ਬਾਰੇ ਮੈਂ ਸ਼ੇਅਰ ਕਰਦਾ ਅੰਕਲ ਆਪਾਂ ਕਦੋਂ ਤੋਂ ਜਾਣਦੇ ਆ ਇੱਕ ਦੂਸਰੇ ਨੂੰ ਲੈ ਸ਼ੇਅਰ ਤੂੰ ਕਰਦਾ ਅੰਕਲ ਨੂੰ ਪੁੱਛੀ ਜਾਂਦਾ ਕਦੋਂ ਤੋਂ ਜਾਣਦੇ ਆ ਤੂੰ ਆਪ ਦੱਸ ਕਦੋਂ ਤੋਂ ਜਾਣਦੇ ਆ ਅੰਕਲ ਤੇਰੇ ਨਾਲ ਤਾਂ ਆਏ ਕਾਰ 'ਚ ਨਾਲੇ ਉਹੀ ਨਹੀਂ ਇਹ ਉਹੀ ਆ ਥੋੜ੍ਹਾ ਲਾਊਡ ਬੋਲਣਾ ਮੈਂ ਆਵਾਜ਼ ਨਹੀਂ ਆਈ 15 ਸਾਲ ਤਾਂ ਤੂੰ ਉੱਚੀ ਕਰ ਦੇ ਐਂਡ
ਉਸ ਟਾਈਮ ਮੈਂ ਕਟਿੰਗ ਵਿੱਚ ਸੀ, ਮਤਲਬ ਮੈਂ ਕੇਸ ਨਹੀਂ ਰੱਖੇ ਹੋਏ ਸੀਗੇ ਜਦੋਂ ਅੰਕਲ ਨੂੰ ਮਿਲਿਆ ਸੀ, ਹੈ ਨਾ? ਅੱਛਾ। ਅਤੇ ਉਸ ਟਾਈਮ ਮੈਂ ਆਈ ਥਿੰਕ ਪਾਰਕਿੰਗ ਵਿੱਚ ਕੰਮ ਕਰਦਾ ਸੀਗਾ, ਅਤੇ ਉਦੋਂ ਕੋਈ ਇੱਕ ਟਾਈਮ ਇੱਦਾਂ ਦਾ ਸੀਗਾ, ਅੰਕਲ ਨਾ ਬਹੁਤ ਹੈਲਪਫੁਲ ਨੇ, ਮਤਲਬ ਉਦੋਂ ਦਾ ਰਿਲੇਸ਼ਨ ਦੇਖ ਲਓ ਹਜੇ ਤੱਕ ਸਾਡਾ ਮਤਲਬ ਬਿਲਡ ਹੈ, ਕਿ ਜਦੋਂ ਮਤਲਬ ਅਸੀਂ ਸਕੂਲ ਵਗੈਰਾ ਜਾਂਦੇ ਸੀਗੇ, ਹੈ ਨਾ, ਅਤੇ ਅੱਛਾ ਨੂਰ ਜਿਹੜਾ ਹੁਣ ਦੋਨੋਂ ਸਿਸਟਰਸ ਹੈ, ਅਤੇ ਟਾਈਮ ਇੱਦਾਂ ਦਾ ਸੀਗਾ ਕਿ ਕਈ ਵਾਰੀ ਕੋਈ ਫੀਸ ਵਗੈਰਾ ਵੀ ਨਹੀਂ ਭਰ ਹੁੰਦੀ ਸੀਗੀ, ਅਤੇ ਐਜੂਕੇਸ਼ਨ ਬੋਰਡ ਦੇ ਉਸ ਟਾਈਮ ਸੈਕਟਰੀ ਸੀਗੇ, ਓਏ ਹੋਏ ਹੋਏ, ਤੇਰਾ ਬਹੁਤ ਜ਼ਿਆਦਾ ਸਾਡੀ ਸਪੋਰਟ ਕੀਤੀ ਸੀਗੀ। ਓਏ ਹੋਏ, ਅੰਕਲ ਨੇ ਤੈਨੂੰ ਹੁਣ ਤੱਕ ਸਪੋਰਟ ਕੀਤੀ ਆ? ਅੰਕਲ ਤੁਸੀਂ ਇਹਨਾਂ ਦੀ ਵੀਡੀਓ ਵੇਖੀ ਆ? ਬਹੁਤ ਫੇਮਸ ਨੇ ਇਹ, ਵਲੌਗਸ ਵਗੈਰਾ ਪਾਉਂਦੇ ਆ। ਕੁੱਲੜ ਭਾਅ ਜੀ ਲੜਾਈ ਹੋ ਜਾਂਦੀ ਕਦੇ ਇਹਨਾਂ ਦੀ, ਪਹਿਲਾਂ ਹੁੰਦੀ ਸੀਗੀ, ਕਿਸੇ ਦੇ ਟਾਇਲ ਆ ਗਈ ਮੂਹਰੇ, ਕਿਸੇ ਦਾ ਪੱਥਰ ਆ ਗਿਆ, ਤੀਜੇ ਦਿਨ ਲੜ ਪੈਂਦੇ ਸੀਗੇ, ਸਕੂਟਰੀ ਨਹੀਂ ਖੜਨੀ ਚਾਹੀਦੀ ਕਿਸੇ ਦੀ ਬਾਹਰ, ਬਹੁਤ ਸਟਰਗਲ ਕੀਤੀ ਅੰਕਲ ਇਹਨਾਂ ਨੇ ਹਮੇਸ਼ਾ। ਸ਼ੁਰੂ ਤੋਂ ਇਹਨਾਂ ਦੀ ਬਹੁਤ ਰਿਸਪੈਕਟ ਕਰਦਾ, ਐਂਡ ਦੈਨ ਅੱਜ ਸਾਨੂੰ 10-15 ਸਾਲ ਹੋ ਚੱਲੇ ਨੇ, ਐਂਡ ਦੈਨ ਉਹ ਰਿਲੇਸ਼ਨ ਅੱਜ ਵੀ ਉਦਾਂ ਦਾ ਉਦਾਂ ਹੀ ਬਰਕਰਾਰ ਹੈ। ਅੰਕਲ ਵਿਲ ਹੈ ਇਹਦੇ ਚ ਕੀ, ਨਾਈਸ ਆਫ ਹਿਮ ਵਾਲਾ ਦੱਸ ਭੱਜਿਆ, ਜਿੰਨਾ ਨਾਸ਼ ਇਹਨਾਂ ਨੇ ਮਾਰਿਆ ਕਿਸੇ ਨੇ ਮਾਰਿਆ ਹੀ ਨਹੀਂ, ਹਿੰਦੀ ਬੋਲ ਬੋਲ ਪੰਜਾਬੀ ਕੀ ਗਾ ਉਹਦਾ। ਆਪਾਂ ਜ਼ਿਆਦਾ ਲੰਬੀ ਗੱਲ ਨਹੀਂ ਕਰਨੀ, ਤੁਹਾਨੂੰ ਸਮਝ ਆ ਗਈ ਹੋਣੀ, ਆ ਗਈ ਸਮਝ, ਅੰਕਲ ਨੇ ਕੋਈ ਅੰਗਰੇਜ਼ੀ ਬੋਲੀ ਨਹੀਂ ਤਕੜੀ ਬੋਲੀ ਸੀ। ਭਾਜੀ ਹੁਣ ਆਪਾਂ ਕਿੱਥੇ ਲੈ ਕੇ ਜਾ ਰਹੇ ਭਾਜੀ? ਦੁਬਈ ਚਲੀਏ ਫਿਰ, ਚਲ ਆ ਜਾਓ। ਅੱਲ ਸਾਰੇ ਹੀ ਫੈਨ ਹੈ, ਓ ਮਾਈ ਗੋਡ, ਥੈਂਕ ਯੂ ਭਾਜੀ, ਤੁਹਾਡੇ ਬੈਠਣ ਲਈ, ਸਾਰਿਆਂ ਦੇ ਬੈਠਣ ਲਈ ਆ। ਠੀਕ ਹੈ ਜੀ, ਓਕੇ ਜੀ, ਥੈਂਕ ਯੂ, ਥੈਂਕ ਯੂ ਸੋ ਮਚ ਭਾਜੀ। ਓਕੇ ਮੈਮ, ਮੈਮ ਤੁਹਾਨੂੰ ਓਕੇ ਕਰ ਦਈ ਬਸ, ਓਕੇ ਮੈਮ, ਬਾਏ। Nice vlogs. Lee food is here. Cook ਇੰਨੀ ਜ਼ਿਆਦਾ ਲੱਗੀ ਹੋਈ ਹੈ, ਅਤੇ ਮੈਂ ਕਿਹਾ ਰਿਹਾ ਨਹੀਂ ਜਾ ਰਿਹਾ ਕਿਉਂਕਿ ਖਾਲੀ ਪੇਟ ਤੁਰੇ ਹੋਏ ਆਪਾਂ। ਜਿਹੜੇ ਦਿੱਲੀ ਏਅਰਪੋਰਟ 'ਤੇ ਜਾ ਕੇ ਲੌਂਜ 'ਚ ਬਹਿ ਕੇ ਖਾਣਾ ਖਾਂਦੇ ਆ ਇਹਦੇ ਵਾਂਗੂ, ਜਿੰਨੇ ਮੋਸਟਲੀ ਮੈਂ ਵਲੋਗਰ ਵੇਖੇ ਆ, 100 ਚੋਂ 100% ਹੀ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ, ਚਲੋ ਕੁਛ ਖਾ ਲੈਂਦੇ ਹਾਂ, ਬਾਅਦ 'ਚ ਦੋ ਦੋ ਫਾੜੀਆਂ ਰੱਖੀ ਹੁੰਦੀ, ਦੋ ਦੋ ਚਮਚੇ ਰੱਖੇ ਹੁੰਦੇ ਆ, ਤੁਸੀਂ ਰੱਜ ਜਾਂਦੇ ਹੋ, ਜਾਂ ਤਾਂ ਪਲੇਟ ਨੂੰ ਚੰਗੀ ਤਰ੍ਹਾਂ ਚੌਲਾਂ ਦੀ ਭਰੋ, ਉੱਤੇ ਦਾਲ ਵਿਛਾਓ ਜਾਂ ਜੋ ਸਬਜ਼ੀ ਉਹ ਵਿਛਾਓ, ਫਿਰ ਉਦੋਂ ਬਾਅਦ ਉੱਤੇ ਸਲਾਦ ਵਿਛਾਓ, ਫਿਰ ਤਾਂ ਪਤਾ ਲੱਗਿਆ ਵਾਕਈ ਭੁੱਖ ਲੱਗੀ, ਤੁਹਾਨੂੰ ਰੋਟੀ ਵੀ ਨਹੀਂ ਖਾਣੀ ਆਉਂਦੀ ਹੈ, ਭੁੱਖ ਲੱਗੀ ਹੈ, ਦੋ ਦੋ ਚਮਚੇ ਪਏ, ਜੇ ਨਾ ਲੱਗੀ ਹੋਵੇ ਤਾਂ ਪਲੇਟ ਨੂੰ ਸੌਂਕ ਕੇ ਦੱਸ, ਵਾਹ ਜੀ ਵਾਹ, ਢਿੱਡ ਭਰ ਗਿਆ, ਬਸ ਕਿੱਧਰ, ਪਲੇਟ ਨੂੰ ਸੌਂਕ ਕੇ ਦੱਸਦਿਆ ਕਰਨ ਇਹ, ਤੁਸੀਂ ਖਾਇਆ ਕਰੋ ਰੱਜ ਕੇ ਚੰਗੀ ਤਰ੍ਹਾਂ, ਜੇ ਕਿਤੇ ਜਾਂਦੇ ਹੋ ਤਾਂ, ਹਰੇਕ ਹੀ ਆਖਦੂ ਭੁੱਖ ਬਹੁਤ ਲੱਗੀ ਹੈ, ਇੰਨੇ ਚਿਰ ਦਾ ਬੈਠਾ ਅੰਕਲ ਨਾਲ ਲੌਂਜ 'ਚ ਕੀ ਤਾਸ਼ ਖੇਡੀ ਜਾਂਦਾ ਸੀ, ਖਾ ਲੈਂਦਾ ਉਰੇ ਆ ਕੇ, ਮਜ਼ਾ ਆ ਗਿਆ, ਚੱਬਲਾ ਪਹਿਲਾਂ ਮਜ਼ਾ ਆ ਗਿਆ, ਮਜ਼ਾ ਤੈਨੂੰ ਬਹੁਤ ਆਉਂਦਾ, ਸਾਡਾ ਵਾਰੀ ਚ ਇੱਥੇ ਆਰਾਮ ਨਾਲ ਬੈਠਾ, ਮਜ਼ੇ ਨਾਲ ਬੈਠ ਕੇ ਹੋਇਆ। ਜੇ ਤੁਸੀਂ ਉਹਦਾ ਮੂੰਹ ਨਹੀਂ ਵਿਖਾਉਣਾ ਉਹਨੂੰ ਵਲੌਗ 'ਚ ਵੀ ਨਾ ਲਓ, ਇੱਕ ਤਾਂ ਇਹਨਾਂ ਦੇ ਆ ਪਿੱਛੇ ਜੇ ਹੋਇਆ ਸੀ ਜਵਾਕ, ਉਹਦਾ ਨਾਂ ਵੀ ਮੈਂ ਕੀਤੇ ਸੀ ਰੋਮਾਂਚਿਕ, ਉਹਨਾਂ ਦੇ ਹੋ ਗਏ ਜਿਨ੍ਹਾਂ ਦੇ ਜਵਾਕ ਹੁੰਦੇ ਆ, ਬੇਬੀ ਫੇਸ ਰਵੀਲ ਵਲੌਗ, ਬੇਬੀ ਵਲੌਗ, ਬੇਬੀ ਸ਼ਾਵਰ, ਪਤਾ ਨਹੀਂ ਕੀ ਕੁਛ ਕਰੀ ਜਾਣਗੀਆਂ ਜਿਨ੍ਹਾਂ ਨੇ ਇਹਦਾ ਵਾਕਈ ਬੜਾ ਗਰਕ ਹੋਇਆ ਪਿਆ, ਬੇਬੀਆਂ ਦੀ ਪੂਰੀ ਜਰਨੀ ਸ਼ੇਅਰ ਕਰਨ ਬਹਿ ਜਾਣਗੀਆਂ ਵਲੌਗਾਂ ਦੀਆਂ ਨੈੱਟ 'ਤੇ, ਫਿਰ ਜੇ ਰੋਸਟ ਕਰਦੇ ਫਿਰ ਕੋਈ ਰੋਣ ਲੱਗ ਜਾਂਦੀਆਂ, ਲੈ ਆਪਣੇ ਮਾਰੇ ਬੇਬੀ ਕੇ, ਉਸ ਕਿਆ ਕਿਆ ਕਸੂਰ ਆ, ਵੋ ਤੋ ਅਭੀ ਜ਼ਿੰਦਗੀ ਮੈਂ ਆਇਆ ਵੀ ਨਹੀਂ ਹੈ ਜੰਨਤ ਮੇ, ਤਾਂ ਤੁਮਨੇ ਜੋ ਗੇੜਾ ਦੇ ਰੱਖਾ ਉਸਕਾ ਅੰਦਰ ਬੈਠੇ ਕਵੋ। ਅੱਛਾ ਅੱਛਾ, ਹੈ ਨਾ,
ਅੰਕਲ ਨਾਲ ਨਾਲ ਹੀ ਆ ਐਂਡ ਰੂਪ ਖਾਣਾ ਲੈਣ ਗਈ ਰੂਪ ਖਾਣਾ ਲੈਣ ਗਈ ਹੈ ਜੀ ਅੱਛਾ ਇਹਦਾ ਨਾਮ ਰੂਪ ਹੈ ਇਹਦਾ ਨਾਮ ਸਹਿਜ ਹੈ ਸਹਿਜ ਰੂਪ ਕੀ ਜੋੜੀ ਗੋਪੀ ਕੌਣ ਹੈ ਫਿਰ ਇਹੀ ਹੈ ਗੋਪੀ ਗੋਪੀ ਪਤਾ ਨਹੀਂ ਕੌਣ ਹੈ ਅੱਛਾ ਉਹ ਕੁੜੀ ਨਾ ਗੋਪੀ ਆ ਚੱਲ ਇਹ ਬੋਲੀ ਜਾਂਦੀ ਹੈ ਐ ਕਰਨਾ ਕੀ ਹੁੰਦਾ ਸਮਝ ਨਹੀਂ ਆਉਂਦੀ ਸਾਰੇ ਜਾਂਦੇ ਵੇਖ ਭਾਜੀ ਹੋਣਾ ਸਾਰੇ ਆਸੇ ਪਾਸੇ ਵੇਖੀ ਜਾਂਦੇ ਆ ਚੱਲ ਚੱਲ ਓਏ ਤੁਹਾਡੀ ਕੋਈ ਪ੍ਰਾਈਵੇਸੀ ਲੋਕਾਂ ਦੀ ਤਾਂ ਭੰਗ ਨਾ ਕਰੋ ਤੁਹਾਡੀ ਤਾਂ ਪ੍ਰਾਈਵੇਸੀ ਉੱਦਾਂ ਹੀ ਹੈ ਨਹੀਂ ਗੀ ਲੋਕ ਬੈਠੇ ਵੇਖੀ ਜਾਂਦੇ ਵੀਡੀਓ ਬਣਾਈ ਜਾਂਦੇ ਪਿੱਛੇ ਇਹ ਮੇਰੇ ਮੂਹਰੇ ਬੈਠਾ ਹੋਣਾ ਮੈਂ ਕੈਮਰਾ ਲਾਹਾਂ ਥੱਲੇ ਚੱਲ ਮੈਂ 60-70 ਹਜ਼ਾਰ ਵੀ ਟਿਕਟ ਇਸ ਕੰਮ ਨੂੰ ਲਈ ਆ ਐਕਚੁਅਲੀ ਮੈਂ 6 ਮਹੀਨੇ ਪਹਿਲਾਂ ਬੁੱਕ ਕਰਾਤੀ ਸੀ ਨਾ ਦੁਬਈ ਦੀ ਟਿਕਟ ਕਿੰਨੇ ਦੀ ਹੁੰਦੀ ਸਸਤੀ ਹੁੰਦੀ ਥੋੜ੍ਹੀ ਜਿਹੀ ਉਹ ਤਾਂ ਚੱਲ ਇਹ ਵੀ ਹਿੰਦੀ ਬੋਲਦੀ ਹੈ ਇਹ ਤਾਂ ਚੰਗੀ ਭਲੀ ਸੀਗੀ ਇਹਨੂੰ ਕੀ ਹੋਇਆ ਦੱਸ ਹਿੰਦੀ ਬੋਲਣ ਨੂੰ ਅੱਲ ਤੇਰੀ ਮੇਰੀ ਅੜੀਏ ਨੀ ਲੱਗੂ ਟਿੱਚ ਬਟਨਾਂ ਦੀ ਜੋੜੀ ਕੁਛ ਹੋਰ ਨਾ ਬੋਲਦੀ ਅੱਛਾ ਮੌਸਮ ਖਰਾਬ ਹੋ ਗਿਆ ਤਾਂ ਬਦਲ ਕੌਣ ਸਾ ਫਟ ਕੇ ਇਸ ਬੀਚ ਮੇ ਆ ਜਾਏਗਾ ਕੀ ਭੋਰੀ ਇੰਨੇ ਪਹੁੰਚੇ ਨੀ ਕੈਨੇਡਾ ਹਜੇ ਚੱਲ ਮੂੰਹ ਬਹੁਤ ਛੇਤੀ ਖੋਲ ਲੈਂਦਾ ਇੱਕ ਤਾਂ ਇਹ ਬਹੁਤ ਕਾਲਾ ਖਾਨ ਗਾਇਸ ਵੈਸੇ ਤਾਂ 에ਅਰ ਇੰਡੀਆ ਕੰਪਲੀਮੈਂਟ ਨਹੀਂ ਕੁਝ ਨਹੀਂ ਦਿੰਦੀ ਬਟ ਜਿਹੜਾ ਇੱਥੋਂ ਦਾ ਕ੍ਰਿਊ ਹੈ ਅੱਛਾ ਉਹਨੇ ਸਾਨੂੰ ਪਹਿਚਾਣਿਆ ਦੈਨ ਉਹਨਾਂ ਨੇ ਆਪਣੇ ਵੱਲੋਂ ਕੰਪਲੀਮੈਂਟਰੀ ਸੈਂਡਵਿਚ ਦਿੱਤਾ ਸੀਗਾ ਮਲਟੀਗ੍ਰੇਨ ਵਿੱਚ ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਲੱਗਿਆ ਦੋ ਸੈਂਡਵਿਚ ਸੀਗੇ ਇੱਕ ਨੂੰ ਅੱਛਾ ਐਂਡ ਇੱਕ ਮੇਰੇ ਕੋਲ ਆ ਗਿਆ ਐਂਡ ਆ ਹੈਗੀ ਸੀ ਬ੍ਰੈਡ ਬਹੁਤ ਪਿਆਰ ਬਹੁਤ ਹੀ ਟੇਸਟੀ ਹੈ ਸਵਾਦ ਹੈ ਨਾਲ ਦਿੱਤਾ ਉਹਨਾਂ ਨੇ ਐਪਲ ਜੂਸ ਬਾਥਰੂਮ ਚ ਬਾਹਰ ਨਿਕਲੀ ਉਹਦੀ ਵੀਡੀਓ ਬਣਾਈ ਜਾਂਦਾ ਲੈ ਇਹ ਨਾ ਕੁਛ ਇਹਨੂੰ ਨੀ ਬਖਸ਼ਦਾ ਹੈ ਯਾਰ ਬਹੁਤ ਭੈੜਾ ਇਨਕੀ ਐਂਟਰੀ ਵਾਸ਼ਰੂਮ ਤੇ ਹੋ ਰਹੀ ਹੈ ਕੋਈ ਨੀ ਕੋਈ ਨੀ ਤੁਮਨੇ ਜ਼ਿੰਦਗੀ ਮੇ ਕੁਛ ਨਹੀਂ ਵੇਖਾ ਫਿਰ ਵਲੌਗ ਨਹੀਂ ਦੇਖੇ ਇਨਕੇ ਇਤਨੇ ਅੱਛੇ ਉਹ ਇਨਕੀ ਵੀਡੀਓ ਲੜਾਈ ਵਾਲੀ ਵਾਇਰਲ ਹੋਤੀ ਥੀ ਰੱਬਾ ਮੇਰੇ ਚੱਲ ਫਲਾਈਟ 'ਚ ਬੈਠੇ ਬੈਠੇ ਬੋਰ ਹੋਣ ਤੋਂ ਬਾਅਦ ਇਹਨਾਂ ਨੇ ਮੇਕਅਪ ਉਤਾਰਨਾ ਸ਼ੁਰੂ ਕਰਤਾ ਹੈ ਫਿਰ ਇਸ ਤੋਂ ਬਾਅਦ ਮੇਕਅਪ ਲਗਾਉਣਾ ਸ਼ੁਰੂ ਕਰ ਦੇਗੀ ਇਦਾਂ ਹੀ ਦਾ ਟਾਈਮ ਪਾਸ ਹੋ ਜਾਂਦਾ ਤੇਰਾ ਟਾਈਮ ਪਾਸ ਕਿੱਦਾਂ ਹੁੰਦਾ ਇਹਨੇ ਵਿੱਚ ਇਹਨੇ ਫਿਰ ਕੈਨੇਡਾ ਪਹੁੰਚ ਜਾਣਾ ਚੱਲ
ਇਹੋ ਜਿਹੀ ਕਿਹੜੀ ਫਲਾਈਟ ਆ ਜਿਹੜੀ 5-7-10 ਘੰਟੇ ਤੁਹਾਨੂੰ ਕੈਨੇਡਾ ਲਾ ਦਿੰਦੀ ਹੈ? ਜ਼ਿਆਦਾ ਫਾਸਟ ਜਹਾਜ਼ ਤਾਂ ਲੈ ਲਏ, ਕਮਾਲ ਦੀ ਗੱਲ ਆ ਕੈਨੇਡਾ ਦੀ ਫਲਾਈਟ ਆ। ਖਾਣਾ ਇਨਕਲੂਡ ਹੀ ਨਹੀਂ ਹੈ ਜੀ, ਆਪਦਾ ਬਾਹਰ ਰੋਜ਼ ਰਾਹ 'ਚ ਰੁਕੇ ਕਿ ਨਾ ਉਦੋਂ ਉੱਤਰ ਕੇ ਲੈ ਲਿਆ ਜੀ ਕਿਤੋਂ। ਦੱਸ ਲੈ ਇਹ ਕੀ ਰੋਡਵੇ ਦੀ ਬੱਸ ਚੱਲੀ ਹੈ? ਝੂਠ ਬੋਲਣਾ ਇਹਨਾਂ ਕੋਲ ਸਿਖਾ ਲਓ, ਜਿੰਨਾ ਮਰਜ਼ੀ ਗੱਪ ਮਾਰ ਲੈਣ, ਵਿਊ ਹੀ ਫੇਰ ਆਉਂਦੇ, ਇਹਨੇ ਤਾਂ ਗੱਪ ਮਾਰੇ ਬਿਨਾਂ ਆਉਂਦੇ ਨਹੀਂ। ਭਰਿਆ ਹੋਇਆ ਜਿਹੜੇ ਤੁਹਾਡੇ ਕੋਲ ਇੱਥੇ ਕਿੱਟਾਂ ਪਈਆਂ ਉਹਦਾ ਕੀ ਕਰਨਾ ਫਿਰ? ਸੱਟ ਦੇਣਾ? ਸੱਟ ਦੇ, ਹੈਗਾ ਡਸਟਬਿਨ ਬੁਲਾਵਾਂ? ਪਿੱਛੇ ਵੇਖ ਬਾਈ, ਵੇਖੀ ਜਾਂਦਾ। ਚਲ ਅੱਛਾ, ਇੱਦਾਂ ਵੀ ਹੁੰਦਾ। ਓ ਮਾਈ ਗੋਡ, ਇੰਨਾ ਖਾਲੀ ਖਾਲੀ ਕੈਨੇਡਾ, ਆਈਟਨ ਕੀ ਦੀ ਖੜੀ ਆ ਕੈਨੇਡਾ ਦਾ ਏਅਰਪੋਰਟ ਵਰਨਾ ਸੀ ਵੀਡੀਓ ਚ ਕਿਸੇ ਹੋਰ ਤਰੀਕੇ ਦਾ। ਚਲ ਇੱਥੇ ਹੋਰ ਹੀ ਤਰੀਕੇ ਦਾ ਲੱਗ ਰਿਹਾ। ਹੋਰ ਤੁਹਾਨੂੰ ਕੀ ਇੱਥੇ ਨਰੂਲਾ ਕੱਪਲ ਲੈਣ? ਦੱਸ ਲੈ, ਏਡਾ ਗੱਪੀ ਬੰਦਾ ਨਾ ਯਾਰ, ਇਹ ਪੁੱਛੋ ਹੀ ਨਾ ਤੁਸੀਂ। ਦੱਸ, ਉਹ ਮੈਨੂੰ ਆਇਆ ਸੀ ਸੱਚੀ ਦੁਬਈ ਵਾਲਾ ਕਮੈਂਟ, ਮੈਂ ਪੜ੍ਹ ਕੇ ਵਿਖਾਉਣਾ ਤੁਹਾਨੂੰ। ਕਮੈਂਟ ਨਹੀਂ ਮੈਸੇਜ ਆਇਆ ਸੀ, ਐਸੇ ਮਤ ਕੀਆ ਕਰੋ ਭਾਈ ਜਾਨ, ਬੜੀਆ ਹੈ ਦੁਬਈ, ਬਹੁਤ ਬੜੀਆ ਹੈ ਦੁਬਈ, ਜਿਤਨੀ ਸਿਕਿਉਰਿਟੀ ਦੁਬਈ ਜਿਤਨਾ, ਤੋ ਜੋ ਲਟਰਮ ਪਟਰਮ ਹੈ ਹੀ ਨਹੀਂ ਹੈ ਕਿਸੇ ਕੰਟਰੀ ਮੇ। ਐਡਾ ਗੱਪੀਏ, ਦੱਸ ਜਾ ਕੇ ਉੱਥੇ ਬਹਿ ਗਿਆ, ਦੁਬਈ ਚੱਲ ਗਿਆ। ਦੱਸ ਦੁਬਈ ਕਰਨ ਗਿਆ? ਬੁਰਜ ਲੈ ਜਾ ਤੈਨੂੰ ਬੁਰਜ ਖਲੀਫਾ। ਕਿੱਥੇ ਆ ਕਮੈਂਟ? ਉਹ ਕਿਹੜਾ ਲੱਭਦਾ, ਇੱਕ ਤਾਂ ਮੈਸੇਜ ਬਾਲਿਆਂ ਦੇ ਆਉਂਦੇ ਆ। ਰੋਮਾਂਚਕ ਦੇਖਿਆ ਬਹੁਤ ਘੈਂਟ, ਬਟ ਇੱਕ ਗੱਲ ਨੋਟਿਸ ਕੀਤੀ, ਤੁਸੀਂ ਦੁਬਈ ਨੂੰ ਥੋੜ੍ਹਾ ਲੋਅ ਸ਼ੋਅ ਕਰਦੇ ਹੋ। ਉਹ ਲੋਅ ਕੀ? ਮੈਂ ਕੀ ਆਖਦਾ ਕਿ ਇਹ ਤਾਂ ਮੈਂ ਤਾਂ 5 ਪਲਾਟ ਤਾਂ ਮੇਰੇ ਉੱਥੇ ਉੱਦਾਂ ਹੀ ਪਏ ਆ, ਕਿੱਡੀ ਗੱਲ ਹੈ। ਮੈਂ ਫੀਲ ਕੀਤਾ ਜਾਂ ਰੀਅਲ 'ਚ, ਪਹਿਲਾਂ ਇੱਕ ਰੋਮਾਂਚਕ 'ਚ ਕਿਹਾ ਤੁਸੀਂ ਦੁਬਈ ਜਾਏਗਾ, ਅੱਜ ਅੰਚਲ ਰੋਮਾਂਚਕ 'ਚ ਵੀ ਕਿਹਾ ਤੁਸੀਂ ਵੀ ਲੱਗ ਗਈ ਦੁਬਈ ਜਾਣ ਵਾਲੀ ਹੈ ਸ਼ਕਲ ਤਾਂ ਨਾ ਬਰੋ, ਅਸੀਂ ਦੁਬਈ ਐਂਡ ਵਧੀਆ ਔਫਿਸ ਜੋਬ ਹੈ, ਬਟ ਕਦੇ ਫੀਲ ਨਹੀਂ ਹੋਇਆ। ਤੁਸੀਂ 2 ਵਾਰ ਕਿਹਾ ਫੀਲ ਹੋਇਆ ਜਮੈਂ ਦੁਬਈ ਨੂੰ ਲੋਅ ਸ਼ੋਅ ਕੀਤਾ? ਓਏ ਹੋਏ ਹੋਏ ਹੋਏ, ਇਤਨਾ ਗੁੱਸਾ ਨਹੀਂ ਕਰਤਾ ਦੀਦੀ? ਨਹੀਂ ਯਾਰ, ਮੈਂ ਇੱਦਾਂ ਨਹੀਂ ਆਖਿਆ, ਮੈਂ ਉੱਥੇ ਕਈ ਕੰਟਰੀਆਂ ਦੇ ਨਾਮ ਆਪਣੇ ਮੂੰਹ 'ਤੇ ਚੜ੍ਹੇ ਹੁੰਦੇ ਆ ਹੁਣ, ਜਿਵੇਂ ਸਿੰਗਾਪੁਰ, ਸਰਾਈਪ੍ਰੈਸ, ਇਹ ਕੰਟਰੀਆਂ ਦੇ ਜਿਵੇਂ ਆਪਾਂ ਸੁਣਦੇ ਰਹਿੰਦੇ ਹਾਂ ਨਾ ਨਿਊਜ਼ ਐਨਜ਼, ਉੱਦਾਂ ਨਾਮ ਚੜ੍ਹੇ ਹੁੰਦੇ ਮੂੰਹ 'ਤੇ, ਉਵੇਂ ਨਿਕਲੇ ਹੁੰਦੇ ਮੂੰਹ 'ਚੋਂ ਵੀ ਮੇਰੀ ਕੋਈ ਪਰਸਨਲ ਖਾਰ ਨਹੀਂ ਗਈ ਇਹਨਾਂ ਨਾਲ, ਕੰਟਰੀਆਂ ਨਾਲ, ਸਾਰੀਆਂ ਕੰਟਰੀਆਂ ਵਧੀਆ। ਸੋ ਬਾਏ, ਸਬਸਕ੍ਰਾਈਬ ਸਾਰੀ ਨੂੰ ਛੱਡ, ਸਬਸਕ੍ਰਾਈਬ ਕਰਦੇ ਚੈਨਲ ਨੂੰ ਅਤੇ ਇੰਸਟਾ ਸਨੈਪਚੈਟ 'ਤੇ ਐਡ ਕਰ ਲਿਓ, ਅਤੇ ਪਹਿਲਾਂ ਕੈਨੇਡਾ ਵਲੋਗ, ਅਗਲਾ ਦੁਬਈ ਵਲੋਗ। ਜਾ ਭਰਾਵਾ ਗੱਪੀ ਆ, ਗੋਪੀ ਵਾਕਈ ਗੱਪੀ ਹੈ, ਗਾਇਜ਼ ਹਮ ਆ ਚੁੱਕੇ ਹਾਂ। ਚਲੋ ਬੁਲਾਵਾ ਆਇਆ ਹੈ, ਕਿਸੇ ਦਾ ਬੁਲਾਵਾ ਨਹੀਂ ਆਇਆ ਤੁਹਾਨੂੰ, ਤੁਸੀਂ ਐਵੇਂ ਤੁਰ ਜਾਂਦੇ ਹੋ। ਆ ਸਬਸਕ੍ਰਾਈਬ ਕਰਦੇ ਚੈਨਲ ਨੂੰ ਅਤੇ ਇੰਸਟਾ ਸਨੈਪਚੈਟ 'ਤੇ ਅੱਗੇ ਜਾ ਕੇ ਮੈਨੂੰ ਐਡ ਕਰ ਲਿਓ, ਅਤੇ ਗੋਪੀ ਤਾਂ ਫਿਰ ਗੋਪੀ ਹੀ ਹੈ ਕਿ ਨਹੀਂ? ਬ੍ਰੈਡ ਮਿਲਿਆ ਵੇਖ ਲਓ ਜਹਾਜ਼ 'ਚ ਖਾਣ ਨੂੰ, ਉਦੋਂ ਨਹੀਂ ਇਹਨੇ ਆਖਿਆ ਮੈਨੂੰ ਭੁੱਖ ਨਹੀਂ ਲੱਗੀ, ਇਹ ਖਾ ਲੈਂਦਾ ਕੁਛ ਮਰਜ਼ੀ ਦੇ ਦਿਓ, ਕੁੱਲੜ ਪੀ ਤੋਂ ਸਵਾਇਆ ਨੂੰ।